ਜੀ ਪਹੁੰਚ ਚੁੱਕੇ ਨੇ ਬਰਨਾਲੇ ਵਿਖੇ ਸਾਈਡ ਦੇ ਅੰਦਰ ਆ ਜਾਣ ਮੈਡਮ ਮਨੀਸ਼ਾ ਗੁਲਾਟੀ ਬਹੁਤ ਵਧੀਆ ਜਿਹੜੇ ਇਨਸਾਫ ਕਰਦੇ ਆ ਉਹ ਬਰਨਾਲੇ ਸੌਰੀ ਧਨੌਲੇ ਬਰਨਾਲੇ ਦੇ ਕੋਲ ਧਨੌਲਾ ਵਿਖੇ ਮੁੰਡਾ ਜਿਹਦੀ ਡੈਥ ਹੋਈ ਸੀ ਲਾਡੀ ਦੇ ਘਰ ਪਹੁੰਚ ਚੁੱਕੇ ਆ ਪੂਰੀ ਸਿਕਿਉਰਿਟੀ ਦੇ ਨਾਲ ਪੂਰੀ ਸਿਕਿਉਰਿਟੀ ਦੇ ਨਾਲ ਮੈਡਮ ਮਨੀਸ਼ਾ ਗੁਲਾਟੀ ਜੀ मैडम मनीषा गुलाटी पहुंच चुके ने बड़ी सिक्योरिटी दे नाल परिवार नाल दुख सांझा करन मैडम मनीषा गुलाटी जी पहुंच चुके ने काफी बड़ी गिनती दे विच इत्थों होर आईलैट्स वाली कुड़ियां तो पीड़ित मुंडे कुड़ियां आई आईलैट्स दे नाल रिलेटड इत्थे पहुंच चुके ने मैडम अंदर चले गए जी मनीषा गुलाटी जी पहुंचे हुए ने ਧਨੌਲਾ ਵਿਖੇ ਬਹੁਤ ਵੱਡਾ ਇਕੱਠ ਬਹੁਤ ਵੱਡੀ ਸਿਕਿਉਰਿਟੀ ਦੇ ਨਾਲ ਆਹ ਜੋ ਇਕੱਠ ਤੁਸੀਂ ਦੇਖ ਰਹੇ ਹੋ ਆਮ ਇਕੱਠ ਨਹੀਂ ਹੈਗਾ ਇਹਨਾਂ ਦੇ ਵਿੱਚ ਕਾਫੀ ਆਈਲੈਟਸ ਵਾਲੇ ਮੁੰਡੇ ਜਿਹੜੇ ਕੁੜੀਆਂ ਦੇ ਪੈਸਾ ਲਾ ਚੁੱਕਿਆ ਕੁੜੀਆਂ ਨੇ ਮੁੜ ਕੇ ਬੁਲਾਇਆ ਨਹੀਂ ਉਹ ਆਪਦੇ ਦੁੱਖ ਦਰਦ ਲੈ ਕੇ ਇੱਥੇ ਪਹੁੰਚੇ ਹੋਏ ਨੇ ਆਹ ਦੇਖੋ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਕਾਗਜ਼ ਆ ਫਾਈਲਾਂ ਇਹ ਸਾਰੇ ਪੀੜਤ ਨੇ ਦੁਖੀ ਨੇ ਕਿਸੇ ਨਾ ਕਿਸੇ ਪਾਸਿਓਂ ਇੱਥੇ ਤਾਂ ਕਰਕੇ ਇੱਕ ਆਸ ਦੀ ਕਿਰਨ ਲੈ ਕੇ ਪਹੁੰਚੇ ਹੋਏ ਨੇ ਤਾਂ ਕਿ ਲੋਕਾਂ ਨੂੰ ਮੈਡਮ ਮਨੀਸ਼ਾ ਗੁਲਾਟੀ ਦਾ ਇਨਸਾਫ਼ ਬੜਾ ਪਸੰਦ ਹੈ ਪਿੱਛੇ ਜੇ ਉਹਨਾਂ ਨੇ ਕਈ ਇਨਸਾਫ਼ ਕੀਤੇ ਨੇ ਜੋ ਕਿ ਚੰਗੇ ਹੋਏ ਲੋਕਾਂ ਨੂੰ ਵਧੀਆ ਲੱਗਿਆ ਸਮਾਜਿਕ ਤੌਰ ਤੇ ਚਾਹੇ ਬਜ਼ੁਰਗ ਦਾ ਹੋਵੇ ਚਾਹੇ ਲੈਂਬਰ ਦਾ ਹੋਵੇ ਤੇ ਮੈਡਮ ਅੱਜ ਬੰਦ ਕਮਰੇ ਦੇ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰ ਰਹੇ ਨੇ ਬੁੱਧਵਾਰ ਸੈਰ ਬਾਹਰ ਵੀ ਰੂਬਰੂ ਹੋਣਗੇ ਇਹ ਇੱਕ ਪਰਿਵਾਰ ਦੀ ਸ਼ਹੀਦੀ ਮੁੰਡੇ ਦੀ ਮੌਤ ਹੋਈ ਸ਼ਹੀਦੀ ਕਹਿ ਸਕਦੇ ਹਾਂ ਕਿਉਂਕਿ ਪਤਾ ਨਹੀਂ ਕਿੰਨੇ ਕੁ ਨੌਜਵਾਨ ਉਸਨੇ ਬਚਾਉਣੇ ਆ ਜਾਗਰੂਕ ਕਰਕੇ ਬਹੁਤ ਵੱਡਾ ਪੰਜਾਬ ਦੇ ਵਿੱਚ ਮਸਲਾ ਇਸ ਟਾਈਮ ਉੱਠਿਆ ਹੋਇਆ ਆਈਲੈਟਸ ਵਾਲੀਆਂ ਕੁੜੀਆਂ ਦਾ ਜਿਹੜੀਆਂ ਆਈਲੈਟਸ ਵਾਲੀਆਂ ਕੁੜੀਆਂ ਬਾਹਰ ਚਲੀਆਂ ਜਾਂਦੀਆਂ ਨੇ ਪਰਿਵਾਰ ਤੋਂ ਮੁੰਡੇ ਵਾਲਿਆਂ ਤੋਂ ਪੈਸਾ ਲਵਾ ਕੇ ਮੁੜ ਕੇ ਉੱਥੇ ਮੁੰਡੇ ਨੂੰ ਬੁਲਾਉਂਦੀਆਂ ਨਹੀਂ ਹੈਗੀਆਂ ਮੁੰਡਾ ਇੱਥੇ ਗੱਲ ਕਰਨੀ ਬੰਦ ਕਰ ਦਿੰਦੀਆਂ ਨੇ ਮੁੰਡਾ ਇੱਥੇ 30 ਲੱਖ ਦਾ ਵਿਆਜ ਭਰ ਰਿਹਾ ਹੁੰਦਾ ਤੇ ਸਾਰੇ ਉਸ ਤੋਂ ਪੀੜਤ ਲੋਕ ਇੱਥੇ ਪਹੁੰਚੇ ਹੋਏ ਨੇ ਅੱਜ ਤੁਹਾਨੂੰ ਮੈਡਮ ਆਹ ਦੇਖੋ ਜੀ ਮੈਡਮ ਬਾਹਰ ਆ ਚੁੱਕੇ ਨੇ ਮੈਡਮ ਕਮਰੇ ਤੋਂ ਬਾਹਰ ਆ ਕੇ ਲੋਕਾਂ ਨਾਲ ਗੱਲਬਾਤ ਕਰਨਗੇ ਜਿੰਨੇ ਇੱਥੇ ਪੀੜਤ ਪਹੁੰਚੇ ਨੇ ਸਾਰਿਆਂ ਨਾਲ ਗੱਲਬਾਤ ਕਰਨਗੇ ਮੈਡਮ ਮਨੀਸ਼ਾ ਗੁਲਾਟੀ ਜੀ ਮੈਂ ਪਰਿਵਾਰ ਨਾਲ ਗੱਲਬਾਤ ਕਰਨ ਤੋਂ ਬਾਅਦ ਬਾਹਰ ਆਏ ਆ ਕੀ ਕਰਾਂਗਾ ਤੁਹਾਡਾ जी जी मैम पीड़ित परिवार गलबात की मेरे कोई धक्का मारना पड़े बह के करवा लेंगे भाई बह जान दो यार मैडम बह के कर लो खुली जगह आज खुली जगह आज मैडम बहुत सख्त कानून की असम जरूरत है हुन लवप्रीत जे कुछ बहुत सारे बच्चे ने क्योंकि ऑलरेडी मेरे को कमीशन इस केस आ चुके ने मेरा कंसर्न यही है कि मैं इन्हां नंबर्स नु ना वधन दा उम्मीद कर दिया मीडिया भी मेरा इन साथ देगी जिन्हां बच्चों नाल चीट होया या जड़िया लड़कियां मार बैठी ने कड़ी इन्वेस्टिगेशन होएगी कार्रवाई होएगी इस केस च भी जे लड़की दोषी पाई गई आफ्टर इन्वेस्टिगेशन साडे सीनियर ऑफिसर इन्वेस्टिगेशन करेंगे लड़की इंडिया वापिस आएगी कल मैं लड़की का पक्ष भी सुनिया लड़की नाल वीडियो कॉल ते गल कीती कल उनका परिवार मेनू मिलन आया सी लड़की नु मैं कल मेरे कुछ गल्लां ते सवाल सन क्वेश्चन मार्क है पर मैनू पता इन्वेस्टिगेशन एजेंसी डीपली जाके इन्वेस्टिगेट करेगी और मैं लड़की नु कल किया कि तेनू वापस आना पै सकता है इंडिया उनू कल हिंट दे दिता गया उम्मीद करते हैं कैनेडा की गवर्नमेंट नाल साडा कोरेस्पोंडेंस ऑलरेडी शुरू हो चुका है सानू सहयोग मिलेगा कैनेडा दे नाल नाल साडे जिहड़े होर कंट्रीआं च भी बच्चे ने आपां उहनां नाल भी गल करांगे आपां अपनी स्टेट दे मुखी नाल भी गल करांगे कि साडी स्टेट भारत सरकार ते दबाव पाए कि इहो जिहा कोई क्योंकि साडी स्टेट चो मैक्सिमम बच्चे पूरे वर्ल्ड चो पंजाब चो जांदे ने बहुत सारी होर स्टेट चो भी ने पर साडा कंसर्न सिर्फ पंजाब नाल है मैं अपने जिहड़ी साडी स्टेट दे मुखी माननीय मुख्यमंत्री जी ने उहनां अगे भी अपील करांगी कि साडी स्टेट दा इह जिहड़ा दुखद
हादसे हो रहे ने हुन ते इन्हां नूं रोकण लई भारत सरकार ते दबाव पाए और मैं भी प्रधानमंत्री जी तो टाइम मंगिया होया उम्मीद है कि मैनूं समय जल्दी मिलेगा इहदे ते हुन इक स्ट्रोंग बिल लिआउण दी जल्द ही जरूरत है समय दी कि साडे आ जिहड़े केस ने साडे यूथ खराब हो रहे कुड़ियां खराब हो रही ने साडे बच्चे ने यंगस्टर मुंडे ने बाहर जाण दा इक जज्बा है परिवारां दे विच मैडम इह हजारां दी गिणती विच केस ने केसां दी निशानदेही करन लई कोई हेल्पलाइन नंबर जां कोई वेबसाइट जो सिर्फ एहो जिहे केसिस नूं देखेगी वैसे ते जिहड़ा प्रोटोकॉल दे हिसाब नाल एनआरआई कमीशन बने होए ने पर जिहड़े साडे कोल वी बीइंग ए वुमेन कमीशन मेरे कोल ते सारे राइट्स ने मैं लड़कियां दे क्योंकि एक मुंडे दे पिछे वी उहदी मां और बहन दा दर्द है अज मैं लवप्रीत दी मदर और बहन नूं मिलण इत्थे आई आं कंसर्न ऐ सी कि चार पांच कंप्लेंट ऑलरेडी होर मेरे कोल आ चुकियां ने इस संदर्भ विच जिन्हिया भी कंप्लेंट्स हुन अज सानू बच्चे इत्थे इकट्ठे होए ने देणगे सख्त कार्रवाई होएगी बाहर बैठी लड़कियां नूं स्ट्रोंग मैसेज है उहनां दे परिवारां नूं मैसेज है जे एदां हो रहा है एदां तुहाडी बच्चियां कर रहियां ने गलत राह ते जा रहियां ने रोको इस चीज नूं अदरवाइज बच्चियां दे नाल नाल परिवारां नूं भी मुश्किल क्योंकि जदों सरकारां द्वारा इन्वेस्टिगेशन शुरू हुंदी है एक हरासमेंट बच्चे दे नाल नाल पूरे परिवारां दी भी हुंदी है मैडम 62 अज पीड़ित आए हुए ने उहनां दे नाल लड़कियां दे नाल लड़कियां भी ने जिहड़ियां भी पीड़ित ने लड़के चले गए बाहर मैरिज करवा के ਉਹਨਾਂ ਨੂੰ ਹੁਣ ਉਹ ਕਰ ਨਹੀਂ ਰਹੇ ਰੱਖ ਨਹੀਂ ਰਹੇ ਉਹਨਾਂ ਬਾਰੇ ਵੀ ਹੁਣ 62 ਛੱਡੋ ਹਜ਼ਾਰਾਂ ਚ ਨਹੀਂ ਨਹੀਂ ਦੇਖੋ ਸਾਡੇ ਸਾਹਮਣੇ 62 ਨੇ ਮੈਡਮ ਹਜ਼ਾਰਾਂ ਚ ਨੇ ਅੱਜ ਰਾਜਪੁਰਾ ਧਰਨਾ ਲੱਗਾ ਹੋਇਆ ਸੀ ਕਿਸਾਨਾਂ ਦਾ ਉਹਦੇ ਕਰਕੇ ਸਾਨੂੰ ਰੂਟ ਚੇਂਜ ਕਰਨਾ ਪਿਆ ਮੈਂ 1 ਘੰਟਾ ਲੇਟ ਹੋ ਗਈ ਜੀ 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 ਮੈਡਮ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਮੁੰਡੇ ਪਹੁੰਚੇ ਹੋਏ ਆ ਜਿਹੜੇ ਠੱਗੇ ਹੋਏ ਆ ਇਸ ਤਰ੍ਹਾਂ ਹੋਇਆ ਸੇਮ ਕੇਸ ਸਭ ਨਾਲ ਜਸਟਿਸ ਹੋਏਗਾ ਮੈਮ ਛੋਟੇ ਤੇ ਸਾਨੂੰ ਬਹੁਤ ਵੱਡੀ ਆਸ ਹੈ ਇੱਕ ਆਸ ਤੇ ਪੂਰਾ ਉਤਰਾਂ ਇੱਕ ਗੱਲ ਹੋਰ ਦੱਸਦਾ ਮੈਮ ਸਾਰੇ ਮੁੰਡੇ ਪੀੜਤ ਆ ਜਿਹੜੇ ਥਾਣੇ ਕਚਹਿਰੀਆਂ ਦੇ ਵਿੱਚ ਜਾ ਕੇ ਆਏ ਇਹਨਾਂ ਨੂੰ ਕਿਤੋਂ ਇਨਸਾਫ ਨਹੀਂ ਮਿਲਿਆ ਸਿਰਫ ਤੁਸੀਂ ਇੱਕ ਆਸ ਦੀ ਕਿਰਨ ਹੋ ਮੈਮ ਦੇਖੋ ਜਿਹੜਾ ਸਿਸਟਮ ਹੈ ਨਾ ਇਸ ਸਿਸਟਮ ਨੂੰ ਸਖਤ ਕਾਨੂੰਨ ਸੰਵਿਧਾਨ ਨੇ ਸੰਸ਼ੋਧਨ ਲਿਆਉਣ ਦੀ ਜ਼ਰੂਰਤ ਹੈ ਬਹੁਤ ਸਾਰਾ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਇਹ ਜਿਹੜੀਆਂ ਪਰਿਵਾਰਾਂ ਵਿੱਚ ਸਾਡੀ ਸੰਸਕ੍ਰਿਤੀ ਹੈ ਸਾਡਾ ਕਲਚਰ ਹੈ ਨਾ ਸਾਡਾ ਪੰਜਾਬ ਦਾ ਵੀ ਜਿਹੜਾ ਬਾਹਰ ਪੀਸਣਾ ਬਾਹਰ ਵਿਆਹਾਂ ਵਾਲਾ ਮਾਹੌਲ ਹੋ ਜਾਂਦਾ ਪਿੰਡਾਂ ਵਿੱਚ ਬਿਲਕੁਲ ਕੋਈ ਸਰਕਾਰਾਂ ਜਾਂ ਪੁਲਿਸ ਐਡਮਿਨਿਸਟ੍ਰੇਸ਼ਨ ਜਾਂ ਕਮਿਸ਼ਨ ਕੁਝ ਨਹੀਂ ਕਰ ਸਕਦੇ ਇਨਵੈਸਟੀਗੇਸ਼ਨ ਸਾਰਿਆਂ ਦੀ ਹੋਏਗੀ ਮੈਡਮ ਜਿੰਨੀਆਂ ਪੰਜਾਬ 'ਚ ਦਰਖਾਸਤਾਂ ਨੇ ਜੀ ਮੈਡਮ ਮੈਡਮ ਜੇ ਤੁਹਾਨੂੰ ਨਾਮ ਲੱਭ ਕੇ ਮਾਮਲੇ ਹੈ ਬਹੁਤ ਉਲਝਣ ਪਈ ਹੋਈ ਆ ਹਾਲ ਤੱਕ ਕੋਈ ਕਹਿੰਦਾ ਕਿ ਸੌਦੇ ਦਾ ਜੀ ਵਾਲਾ ਨਹੀਂ ਕੋਈ ਕੁਝ ਕਹਿ ਰਿਹਾ ਕੁਝ ਕਹਿ ਤੁਸੀਂ ਪਰਿਵਾਰ ਨਾਲ ਕੋਈ ਗੁੱਪ ਮੀਟਿੰਗ ਕੀਤੀ ਹੈ ਮੈਂ ਇਹ ਨਹੀਂ ਜਾਣੂਗੀ ਕਿ ਤੁਹਾਨੂੰ ਅੰਦਰ ਕੀ ਪੁੱਛਿਆ ਗਿਆ ਪਰ ਇਹ ਦੱਸੋ ਕਿ ਗਲਤ ਕੌਣ ਸਹੀ ਕੌਣ ਡਿਸਾਈਡ ਕਿਵੇਂ ਕਰਾਂਗੇ ਬੇਟਾ ਹਾਲੇ ਮੈਂ ਕਿਵੇਂ ਆ ਦੱਸ ਸਕਦੀ ਹਾਂ ਕਿ ਕੌਣ ਗਲਤ ਹੈ ਮੈਂ ਦੇਖੋ ਬੀਇੰਗ ਏ ਵਿਮਨ ਉਹਨਾਂ ਦੇ ਨਾਲ ਇੱਕ ਆਪਣਾ ਦੁੱਖ ਸਾਂਝਾ ਕਰਨ ਆਈ ਹਾਂ ਉਹਨਾਂ ਦਾ ਇੱਕ ਆਸ਼ਵਾਸਨ ਦੇਣ ਆਈ ਹਾਂ ਇਨਵੈਸਟੀਗੇਸ਼ਨ ਹੋਏਗੀ ਹਾਲੇ ਮੈਂ ਕਿਸੇ ਨੂੰ ਕਹਿ ਨਹੀਂ ਸਕਦੀ ਕਿ ਕੱਲ ਗੱਲਬਾਤ ਹੋਈ ਹੈ ਉਹਨਾਂ ਦਾ ਕੀ ਕਹਿਣਾ ਹੈ ਕੀ ਨਾ ਕੱਲ ਲੜਕੀ ਨਾਲ ਗੱਲ ਹੋਈ ਆਪਾਂ ਉਹਦਾ ਪੱਖ ਸੁਣੇ ਆ ਕਿਉਂਕਿ ਸਾਡਾ ਫਰਜ਼ ਬਣਦਾ ਹੈ ਕਾਨੂੰਨ ਨੂੰ ਕੋਈ ਕਹਿੰਦੇ ਨੇ ਕਿ ਦੋਨੋਂ ਪੱਖਾਂ ਨੂੰ ਦੋਨੋਂ ਧੜਿਆਂ ਨੂੰ ਸੁਣਿਆ ਜਾਏ ਜਦੋਂ ਇਨਵੈਸਟੀਗੇਸ਼ਨ ਹੋਏਗੀ ਲਵਪ੍ਰੀਤ ਦੇ ਪਰਿਵਾਰ ਨੂੰ ਲਵਪ੍ਰੀਤ ਸਹਿਤ ਪੂਰਾ ਸਹਿਯੋਗ ਕਰਨਾ ਪਏਗਾ ਭਾਈ ਮੈਡਮ ਅੱਗੇ ਮੈਂ ਕਿਤੇ ਨਾ ਕਿਤੇ ਪੰਜਾਬ ਪੁਲਿਸ ਵੀ ਦੋਸ਼ੀ ਹੈ ਜਿਹੜੀ ਕਾਰਵਾਈ ਨਹੀਂ ਕਰ ਰਹੀ ਮੈਂ ਕਿਤੇ ਨਾ ਕਿਤੇ ਪੰਜਾਬ ਕਿਹੜੀ ਜਗ੍ਹਾ ਜੀ ਜਲੰਧਰ ਮੋਹਾਲੀ ਬੇਸਮੈਂਟ ਦੇ ਵਿੱਚ ਠੀਕ ਹੈ ਮੈਡਮ ਮੈਂ ਇੱਧਰ ਆਓ ਜੀ ਕੀ ਕਹਿਣਾ ਚਾਹੋਗੇ ਜਿਹੜਾ ਇੱਥੇ ਠੱਗੀ ਦਾ ਕੇਸ ਹੋਇਆ ਵੱਡੀ ਗਿਣਤੀ ਚ ਨੌਜਵਾਨ ਵੀ ਆਏ ਨੇ ਠੱਗੀ ਦੇ ਸਾਹਮਣੇ ਪਰਿਵਾਰ ਨੂੰ ਮਿਲਿਓ ਕੀ ਕੀ ਕਹਿਣਾ ਚਾਹੋਗੇ ਕਮਿਸ਼ਨ ਦੀ ਚੇਅਰਪਰਸਨ ਮੈਂ ਪਰਿਵਾਰ ਨੂੰ ਹੌਸਲਾ ਦੇਣ ਆਈ ਸੀ ਉਹਦੀ ਮਦਦ ਨੂੰ ਉਹਦੀ ਚਲਾ ਜਾਏਗਾ ਕਿ ਆਪਣੀ ਜੀਵਨ ਲਈ ਸਮਾਂ